बणदे कदे इतिहास नहीं इस गल्ले के असी राजां दे बहुते पूर जम्मे आउण वालियां नसलां ने पुछणा ए केड़ी कौम ने बहुते मनसूर जम्मे कदर जिंदगी दी ओहो पा सकदा जेड़ी कौम नू मरन दा छल पैरे पैंदा अंत नू मुल कुरबानिया दा पावे अज पैरे पावे कल पैरे खंडे दी तार चो जन्म जीदा उन मौत किस तरह मार सके जो लड़दा सांझी वाल लई उदा कौन निशाने उतार सके हस धर्म तो जिंदड़ी वारे गाए पंथ कलगिया वाले दा ना हरियाए ना हारेगा ए पंथ कलगिया वाले दा ने दी तार चो जन्म जीदा उन मौत किस तरह मार सके जो लड़दा सांझी वाल लई उदा कौन निशाने उतार सके हस धर्म तो जिंदड़ी वारे गाए पंथ कलगियां वाले दा ना हरियाए ना हारेगा ए पंथ कलगियां वाले दा सरहंद दी खूनी कांधे नू जुगां तक लाइट देंदी रू दसमेश निकिया लाला नू सब दुनिया चुग चुग नींदी रू चुगला दी भुगत सवारे गाए पंथ कलगियां वाले दा ना हरियाए ना हारेगा ए पंथ कलगियां वाले दा इन सिखिया कलगी धर दी ए ना डरना ना डराउणा ए ना हक किसे दा खोणा ए ना अपना हक गवाउणा ए हर दुश्मन नू ललकारेगा ए पंथ कलगियां वाले दा ना हरियाए ना हारेगा ए पंथ कलगियां वाले दा कंडियाले कंडियाले जंगलां चलां च करदार आ बसेरा ए अठ अठ दिन भुखे रह के भी ना छोटा रखिया जेरा ए कंडियाले कष्ट सहारे गाए पंथ कलगियां वाले दा ना हरियाए ना हारेगा ए पंथ कलगियां वाले दा उपां ते गोली फांसी वी इनू मंजल तो ना रोक सके कुर्सी ते ऐशो इशरत वी ना रस्ता इस दा टोक सके चौधर नू ठुड्डे मारेगा चौधर नू ठुड्डे मारेगा ए पंथ कलगियां वाले दा ना हरियाए ना हारेगा ए पंथ कलगियां वाले दा एक अणखी जो दे संत ताई एक अणखी जो दे संत ताई सब दुनिया देंदी दाद रहू उस कैन करन दे सूरे दी हर दिल विच निग्गी याद रहू सब सच ते झूठ न तारेगा ए पंथ कलगियां वाले दा ना हरियाए ना हारेगा ए पंथ कलगियां वाले दा कईयां दे सुहाग ने लुट्टे गए कई तुरे मावां दे हीरे ने कई बापू सोहल कलियां दे कई तुरे भैणां दे वीरे ने सबना दे कष्ट नवारे गाए पंथ कलगियां वाले दा ना हरियाए ना हारेगा ए पंथ कलगियां वाले दा की होया हीरे आगू कई की होया हीरे आगू कई गए वार कीमती जाना नू मुर्दिया नू जीवन बख्श गए ते कर गए उच्चिया शाना नू सब शहीदा नू सत्कारे गाए पंथ कलगियां वाले दा ना हरियाए ना हारेगा ए पंथ कलगियां वाले दा चरखड़ियां तिखियां तारां तो चरखड़ियां तिखियां तारां तो ए अजे तीकरां डरिया नहीं कई मारन वाले मुक गए पर पंथ खालसा मरिया नहीं सब करजे सिरों उतारे जाए पंथ कलगियां वाले दा ना हरियाए ना हारेगा
ए पंथ कलगियां वाले दा की होया शमा आजादी तो हस सड़ गए कई परवाने ने कई लाल कलगियां वाले दे तुरे हत्थी बन के गाने ने ओ सिखी दे मैल उसारे गाए पंथ कलगियां वाले दा ना हरे आए ना हारेगा ए पंथ कलगियां वाले दा पंथ खाल से बुकना है गुरमुख बन टारा मारेगा ए पंथ कलगियां वाले दा ना हरे आए ना हारेगा ए पंथ कलगियां वाले दा गुरु प्यारी साध संग जी आओ फतेह दी सांझ पाओ गज के कहो जी वाहेगुरु जी का खालसा वाहेगुरु जी की फतेह। रुत्तां कुदरत नूं भुलण तां भुल जावण सानू मौसम शहीदी ना भुलदा है खास करके 1984 दा खूनी साका इह सिख कौम कदे भुल नहीं सकदी हुक्म होया है इहदे ते विचार कीती जावे। इस विशे ते बहुत सारियां पुस्तकां लिखियां गईयां हन पर मैं ज़्यादा करके अज दे इस प्रसंग विच ये जंग लड़न वाले कुलदीप सिंह बराड़ जिन्हें लखां दी सैना दे नाल आप जंग लड़ी है ज़्यादा करके मैं उहदा हवाला देना चाहुंदा है। असल विच सिख कौम ने देश की आज़ादी वास्ते अखंडता वास्ते बहुत वड्डियां कुरबानियां दित्तियां हन जो 121 बंदे फांसी ते चढ़े है उहदे विच्चों 93 सिख सन। जो बंदे काले पानी उम्र कैद जिन्हां नूं होई उन्हां दी गिणती 2647 है जिहदे विच्चों 2147 सिख सन। जलियांवाले बाग विच 1302 बंदे शहीद हुंदे है उहदे विच्चों 799 सिख सन। आजाद हिंद फौज दे अध्यों बहुते सिख सन। गदर पार्टी विच 70% सिख सन जिन्हां ने महान कुरबानियां दित्तियां। पर अफसोस है ਸਾਡੇ ਮੱਥੇ 'ਤੇ ਅੱਤਵਾਦੀ ਆਤੰਕਵਾਦੀ ਉਗਰਵਾਦੀ ਦੇਸ਼ ਦੀ ਅਖੰਡਤਾ ਵਾਸਤੇ ਖਤਰਾ ਬਹੁਤ ਸਾਰੇ ਐਸੇ ਇਲਜ਼ਾਮ ਲਗਾਏ ਗਏ। ਗੱਲ ਕਰਦਾ ਹਾਂ ਮਹਾਨ ਜਰਨੈਲ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਨ੍ਹਾਂ ਦਾ ਜਨਮ 1947 ਨੂੰ ਪਿੰਡ ਰੋਡੇ ਜ਼ਿਲ੍ਹਾ ਫਰੀਦਕੋਟ ਅੰਦਰ ਸਰਦਾਰ ਜਗਿੰਦਰ ਸਿੰਘ ਦੇ ਘਰ ਹੋਇਆ। ਛੋਟੀ ਉਮਰ ਤੋਂ ਹੀ ਨਾਮ ਬਾਣੀ ਦੇ ਅਭਿਆਸੀ ਸਨ ਨਿਤਨੇਮੀ ਸਨ ਔਰ ਛੋਟੀ ਉਮਰ ਵਿੱਚ ਹੀ ਥੋੜ੍ਹੀ ਵਿੱਦਿਆ ਲੈਣ ਤੋਂ ਬਾਅਦ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਾਬਾ ਜੀ ਨੂੰ ਆਪਣੇ ਨਾਲ ਲੈ ਆਏ। 1977 ਵਿੱਚ ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੜ੍ਹਾਈ ਕਰ ਗਏ 30 ਸਾਲ ਦੀ ਭਰ ਜਵਾਨੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਨੂੰ ਦਮਦਮੀ ਟਕਸਾਲ ਦਾ ਮੁਖੀ ਥਾਪਿਆ ਗਿਆ। ਇਹ ਛੋਟੀ ਉਮਰਾਂ ਅੰਦਰ ਬਹੁਤ ਵੱਡੀਆਂ ਚੁਣੌਤੀਆਂ ਮਹਾਂਪੁਰਸ਼ਾਂ ਦੇ ਸਾਹਮਣੇ ਸਨ। ਸਰਕਾਰ ਨੇ ਜਾਣ ਬੁੱਝ ਕੇ ਨਕਲੀ ਨਿਰੰਕਾਰੀ ਬਾਬਾ ਗੁਰਬਚਨ ਸਿੰਘ ਨੂੰ ਪੰਜਾਬ ਦੀ ਧਰਤੀ 'ਤੇ ਭੇਜਿਆ। 1978 ਦੀ ਵਿਸਾਖੀ 'ਤੇ ਮਹਾਨ ਪਵਿੱਤਰ ਦਿਹਾੜੇ 'ਤੇ ਖੂਨੀ ਸਾਕਾ ਵਰਤਿਆ। 13 ਸਿੰਘ ਸ਼ਹੀਦ ਹੋ ਗਏ, 65 ਦੇ ਕਰੀਬ ਸਿੰਘ ਜ਼ਖਮੀ ਹੋਏ। ਇਹਦਾ ਕੇਸ ਹਰਿਆਣੇ ਵਿੱਚ ਲੈ ਗਏ। ਸਾਡੇ ਆਪਣੀ ਸਰਕਾਰ ਨੇ ਅਕਾਲੀ ਸਰਕਾਰ ਦੇ ਹੁੰਦਿਆਂ ਇਹ ਨਕਲੀ ਗੁਰਬਚਨਾ ਸਾਹਿਬ ਬਰੀ ਹੋ ਗਿਆ ਅਤੇ ਬੜੇ ਮਾਣ ਨਾਲ ਗੱਲ ਕਹਿਣ ਲੱਗ ਪਿਆ। ਇਹਨਾਂ ਦੇ 6ਵੇਂ ਗੁਰੂ ਨੇ 52 ਰਾਜੇ ਰਿਹਾ ਕਰਵਾਏ ਸਨ, ਮੈਂ 63 ਦੀ ਰਿਹਾਈ ਕਰਵਾਈ ਹੈ 63 ਦੀ। ਇਹ ਸੁਣ ਕੇ ਸੂਰਮਿਆਂ ਨੂੰ ਕੁਝ ਗੁੱਸਾ ਆਇਆ, ਉਹਨਾਂ ਨੇ ਇਸ ਨਕਲੀ ਨਿਰੰਕਾਰੀ ਨੂੰ ਸੋਧ ਦਿੱਤਾ। ਇਹਦੇ ਪੱਖ ਵਿੱਚ ਲਾਲਾ ਜਗਤ ਨਾਰਾਇਣ ਉਹਨੇ ਬਹੁਤ ਕੁਝ ਲਿਖਿਆ ਭਿੰਡਰਾਂ ਵਾਲੇ ਨੂੰ ਦੇਸ਼ ਦਾ ਗਦਾਰ, ਬਹੁਤ ਜ਼ਿਆਦਾ ਉਹਨੇ ਐਸੇ ਸ਼ਬਦ ਕਹੇ। ਕੁਝ ਗੁਰੂ ਕੇ ਲਾਲਾ ਨੇ ਇਸ ਲਾਲਾ ਜਗਤ ਨਾਰਾਇਣ ਨੂੰ ਵੀ ਸੋਧ ਦਿੱਤਾ। ਇਹਦੇ ਵਜਾਨੇ ਵਿੱਚ ਉਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਸੀ, ਉਹਨੇ ਵਾਰੰਟ ਜਾਰੀ ਕੀਤੇ ਕਿ ਇਹਦਾ ਕਾਤਲ ਸੰਤ ਬਾਬਾ ਜਰਨੈਲ ਸਿੰਘ ਹੈ। ਬਾਬਾ ਜੀ ਉਹਨੀ ਦਿਨੀ ਹਰਿਆਣਾ ਦੀ ਧਰਤੀ ਵਿੱਚ ਚੰਦੋ ਕਲਾਂ ਵਿੱਚ ਸਨ। ਬਾਬਾ ਜੀ ਨੂੰ ਪਤਾ ਲੱਗਾ, ਬਾਬਾ ਜੀ ਮਹਿਤੇ ਆ ਗਏ। ਬਾਬਾ ਜੀ ਦੇ ਮਹਿਤੇ ਆਉਣ ਤੋਂ ਬਾਅਦ ਚੰਦੋ ਕਲਾਂ ਨੂੰ ਘੇਰਾ ਪਾਇਆ ਗਿਆ। ਨਗਰ ਦੀ ਬਹੁਤ ਖੁਆਰੀ ਕੀਤੀ ਗਈ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਗਈ। 2 ਬੱਸਾਂ, ਬਹੁਤ ਸਾਰੀਆਂ ਪੋਥੀਆਂ ਗੁਟਕੇ ਸਾੜ ਦਿੱਤੇ ਗਏ। ਆਖਿਰਕਾਰ ਬਾਬਾ ਜੀ ਨੇ 20 ਸਤੰਬਰ ਨੂੰ ਗ੍ਰਿਫਤਾਰ ਹੋਣ ਦਾ ਐਲਾਨ ਕੀਤਾ। ਬਹੁਤ ਵੱਡਾ ਭਾਰੀ ਇਕੱਠ, 2 ਲੱਖ ਦੇ ਕਰੀਬ ਬੰਦਾ
मैते दी धरती ते पहुंचिया। सारे लीडर सारे पार्टियां दे तकरीबन उत्थे हाजिर होए। पुलिस ने बिना भड़काड़ दे गिरफ्तारी तो बाद गोली चलाई, दर्जना दे करीब उत्थे सिख शहीद कर दिते गए। और बाबा जी नूं जिवें इन्हां सारियां चुनौतियां दा सामना करना पिया, इस दे बावजूद भी बाबा जी दी हरमन प्यारता लोकां विच इन्ना सत्कार फैलिया जिवें सिख हक्कां दी राखी खातर एक पहरेदार बन के वह सूरमा नितरिया। उस सूरमे की सिफत चंद सत्रां जोगा सिंह जोगी कविशर का जत्था गुरमुख सिंह एमए की लिखत राही तुहाडे सामने ਉਹ ਬਿਆਨ ਕਰਦਾ ਹੈ। ਉਹ ਸਤਵਾਦੀ ਜਿਸ ਦੇ ਨੇੜੇ ਕੂੜਕ ਸਤ ਨਾ ਟੁਕਿਆ, ਗੁਰਬਾਣੀ ਸਿੱਖ ਧਰਮ ਫਲਸਫੇ ਤੋਂ ਜੋ ਕਦੇ ਨਾ ਹੁਕਿਆ। ਉਹ ਸਿੱਖ ਸਿਧਾਂਤਾਂ ਦਾ ਰਖਵਾਲਾ ਨਵੇਂ ਪੂਰ ਨੇ ਪਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਉਹ ਸਤਵਾਦੀ ਜਿਸ ਦੇ ਨੇੜੇ ਕੂੜਕ ਸਤ ਨਾ ਟੁਕਿਆ, ਗੁਰਬਾਣੀ ਸਿੱਖ ਧਰਮ ਫਲਸਫੇ ਤੂੰ ਜੋ ਕਦੇ ਨਾ ਹੁਕਿਆ। ਸਿੱਖ ਸਿਧਾਂਤਾਂ ਦਾ ਰਖਵਾਲਾ ਨਵੇਂ ਪੂਰ ਨੇ ਪਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਕੰਮ ਦਮੀ ਟਕਸਾਲ ਦਾ ਮੁਖੀਆ ਪਰ ਜਵਾਨੀ ਵਿੱਚ ਬਣਿਆ, ਜਿਹਦੇ ਦੁਆਲੇ ਧਰਮ ਵਿਰੋਧੀ ਤਾਕਤਾਂ ਤਾਣਾ ਤਣਿਆ। ਤੀਖਣ ਬੁੱਧੀ ਨਾਲ ਹਰ ਗੱਲ ਪੜਦਾ, ਗੁੱਜੇ ਭੇਦ ਤਕਾ ਗਿਆ, ਸੁੱਤੀ ਕੌਮ ਜਗਾ ਕੇ ਕਰ ਕਰ ਪਿੰਡਰਾਂ ਵਾਲਾ ਛਾ ਗਿਆ। ਪੰਜਾਬ ਚ ਗੁਰਾਂ ਦੀ ਨਿੰਦਾ ਸੁਣ ਕੇ, ਪੰਜਾਬ ਚ ਗੁਰਾਂ ਦੀ ਨਿੰਦਾ ਸੁਣ ਕੇ ਸੌਂ ਗਏ ਜਦੋਂ ਅਕਾਲੀ, ਦੰਬੀਆਂ ਸਾਵੇਂ ਡਟੇ ਮਰਦ ਦੇ ਚਿਹਰੇ ਉੱਤੇ ਲਾਲੀ। ਮੁੱਢੋਂ ਝਾੜ ਕੁਹਰ ਦੀ ਪੁੱਟਣੀ ਜਾਬਰ ਨੂੰ ਸਮਝਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਅਠੱਤਰ ਦੀ ਵਿਸਾਖੀ ਬਚਨੇ ਰੱਖਿਆ ਜਦੋਂ ਸੰਮੇਲਨ, ਬਾਦਲ ਦੀ ਸਰਕਾਰ ਨੇ ਦਿੱਤਾ ਨਾਲ ਅੱਗ ਦੇ ਖੇਲਣਾ। ਰਿਹਾ ਰੋਗ ਦਾ ਦਰਦੀ ਹੈ ਪਰ ਹਾਕਮ ਮੰਗ ਠੁਕਰਾ ਗਿਆ, ਸੁੱਤੀ ਕੌਮ ਜਗਾ ਕੇ ਕਰ ਕਰ ਪਿੰਡਰਾਂ ਵਾਲਾ ਛਾ ਗਿਆ। ਸਾਥ ਦੇਣ ਦੀ ਥਾਂ ਅਕਾਲੀ ਬਣੇ ਉਸ ਦੇ ਵੈਰੀ, ਜਨ ਸੰਗੀਆਂ ਦਾ ਸਾਥ ਦੇਣ ਲਈ ਬਣੇ ਬਰੂਪੀ ਜਾਰੀ। ਕਰਦਾ ਦੂਰ ਰੁਕਾਵਟਾਂ ਸੱਬੇ ਅਣਖ ਦਾ ਬਿਗਲ ਵਜਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਸਮਾਗਮ ਰੋਕਣ ਦੇ ਲਈ ਸ਼ਾਂਤ ਮਾਰਚ ਸੀ ਕਰਦੇ, ਭੁੰਨ ਦਿੱਤੇ ਦਾਣਿਆਂ ਦੇ ਵਾਂਗੂ ਗੁਰੂ ਗ੍ਰੰਥ ਦੇ ਵਰਦੇ। ਧਰਮੀ ਜੋਧੇ ਨਿਰਦੋਸ਼ਾਂ ਦਾ ਜ਼ਾਲਮ ਖੂਨ ਵਹਾ ਗਿਆ, ਸੁੱਤੀ ਕੌਮ ਜਗਾ ਕੇ ਕਰ ਕਰ ਪਿੰਡਰਾਂ ਵਾਲਾ ਛਾ ਗਿਆ। ਤੇਰਾ ਸਿੰਘ ਸ਼ਹੀਦ ਹੋ ਗਏ, ਫੱਟੜ ਦਰਜਣਾ ਹੋਏ, ਅਕਾਲੀ ਸਰਕਾਰ ਦੇ ਮੱਥੇ ਕਾਲਖ ਕੌਣ ਜੁੱਤ ਹੋਏ। ਕਾਤਲ ਫੜਨ ਥਾਂ ਪ੍ਰਸ਼ਾਸਨ ਕਾਤਲ ਬਾਹਰ ਕਢਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਇੱਥੇ ਬਸ ਨਹੀਂ ਕਾਨਪੁਰੇ ਵਿੱਚ, ਫਿਰ ਚਲਵਾ ਕੇ ਬੋਲੀ 80 ਜ਼ਖਮੀ 8 ਸ਼ਹੀਦ ਕਰਾ, ਪਾਪੀਆਂ ਖੇਡੀ ਹੋਲੀ। ਕੋਟ ਚੋਂ ਕਾਤਲ ਬਰੀ ਹੋ ਗਿਆ, ਭਾਂਬੜ ਦਿਲੀ ਲਗਾ ਗਿਆ, ਸੁੱਤੀ ਕੌਮ ਜਗਾ ਕੇ ਕਰ ਕਰ ਪਿੰਡਰਾਂ ਵਾਲਾ ਛਾ ਗਿਆ। ਬਸ ਫਿਰ ਕੀ ਸੀ ਅਣਖੀ ਸ਼ੇਰ ਦੇ ਸ਼ੇਕ ਪਏ ਵਿੱਚ ਹਿਰਦੇ, ਕਹਿੰਦਾ ਬੰਦ ਭਵਨ ਸਭ ਕਰਨੇ ਕੁਫਰ ਤੋਲ ਦੇ ਚਿਰ ਦੇ। ਹੰਸ ਲਾਲ ਖੰਨਾ ਜਨ ਸੰਗੀ ਅਣਖ ਨੂੰ ਚੋਬਾ ਲਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਪਿੰਡਰਾਂ ਵਾਲਾ ਛਾ ਗਿਆ। ਬਚਨਾ ਕਹਿੰਦਾ ਗੁਰੂ 52 ਮੈਂ 63 ਛਡਵਾਏ, ਸੁਣ ਕਾਬਲ ਰਣਜੀਤ ਸਿੰਘ ਜੀ ਸੂਰੇ ਰੋ ਵਿੱਚ ਆਏ। ਸਣ ਪਰਿਵਾਰ ਦਿਖਾ ਕੇ ਗੋਲੀ, ਪਾਪੀ ਨਰਕ ਸਦਾ ਗਿਆ, ਸੁੱਤੀ ਕੌਮ ਜਗਾ ਕੇ ਘਰ ਘਰ
आ गया लाला जगत नारायणा पिट्ठू चैर उगलदा भारी कार च बैठे नू मार गोलियां लागे मर्द उडारी ओ संतां दी गिरफ्तारी आडर मुखी पंजाब सुना गया पहरेदार बन सिख कौम दा पिंडरा वाला छा गया मशीन गन्ना ते मॉडर्न गन्ना लैके शस्त्र भारी चंदो कलां च घेर के मांगटा कीती बहुत खुआरी होया पर सूरमा चकमा देके मैते दे विच आ गया सुती कौम जगा के कर कर पिंडरा वाला छा गया बिन पड़काट दे पुलिस ने कीती गोली बारी भारी ओ दर्जन सिंह शहीद हो गए अदल तक शर्म आ गया पहरेदार बन सिख कौम दा पिंडरा वाला छा गया पच्ची दिन दी पुछ पड़ताल चा वा अफसरा लाई पर जद कोई सबूत नहीं लब्बा करनी पई रिहाई गुरमुख मर्द फोन लई शादर जाल विछा गया सुती कौम जगा के कर कर पिंडरा वाला छा गया साढ़े पंजाब का महान लेखक सरदार जसवंत सिंह कंवल कहिंदा है देश दी वंड वेले अंग्रेज कह रहा सी सिखो अपना वखरा खिता लै लो पर नहरू दे झांसे विच आके गांधी दे झांसे विच आके निक्की जी गल पिछे सरदार बलदेव सिंह उहदी एक कारखानी सी बिहार दी धरती विच उहदी खातर सिख कौम नू सदा वास्ते बलदे पट विच झोक दिता गया मुसलमाना ने मिस्टर जनाह ने पाकिस्तान लै लिया ते महात्मा गांधी ते नहरू ने आख्या ऐसा खिता तुसी जिते माण कर सकोगे आजादी का निघ माण सकोगे वो तुहानू दिता जाएगा सतारा वादे किए गए पर अफसोस जदों देश आजाद हो गया एक भी वादा साडा पूरा नहीं किया गया पंजाबी सूबे वास्ते भी सानू कुर्बानियां देनियां पईयां 57,000 बंदा जेल ही गया बहुत सारे सिंह शहीद होए बाकी सूबे बोली दे आधार ते बना दिते गए पर पंजाब नू सिखां नू इहदे वास्ते भी बहुत वड्डा संघर्ष करना पिया उस तों बाद बहुत सारे विकरे साडे नाल हुंदे चले आए आखिरकार बाबा जरनैल सिंह उहनां दे लिखट वर्ती भाई अमरीक सिंह जी सिख स्टूडेंट फैडरेशन दे प्रधान और बाबा थारा सिंह नूं गिरफ्तार कर लिया गया उहदे वास्ते बाबा जी ने मोर्चा लाया श्री अमृतसर की धरती तो 51 सिंह रोज़ भेजने शुरू किए इधर कपूरी का मोर्चा अकाली दल का फेल हो चुका सी उन्हें सोचा क्यों ना बाबा जी दे नाल रल के ये सांझा मोर्चा चलाया जाए सो 4 अगस्त नूं सांझा मोर्चा चलाया गया जथे जाण लगे हजारां ही नहीं लखां लोग जथियां विच गए 34 बंदे तरन तारन रेल गड्डी नाल टकरा के बस राही कौम दे हीरे शहीद हो गए बहुत कुछ होया खून खराबा बहुत वध गया तां ऐसे हालात वेख के बीबी राणी इंदरा ने अपने दूत नूं भेजिया अमृतसर दी सारे पंजाब दी खास करके खबर लियांदी जावे वो आया दूत जो कुछ उन्हें पंजाब दी धरती ते आके वेख्या रिपोर्ट दे रहा है कि पंजाब दी धरती अंदर केवल ते केवल संत बाबा जरनैल सिंह जी खालसा भिंडरां वाले उन्हां दा बोलबाला है वड्डे वड्डे लीडर अकाली दल दे ते होर भी सियासी पार्टियां दे वड्डे वड्डे अफसर उहदे इक इशारे ते चलदे हन इक्को ही गल लोक कह रहे हैं आनंदपुर दा मता जो रिपोर्ट रिपोर्टर ने बीबी इंदरा नूं जाके दित्ती उहदा वेरवा जोगा सिंह जोगी कमिश्नर दा जत्था दलजीत सिंह सेखवां रणजीत सिंह चीमा नरेंद्र सिंह रूपवालिया ਉਹ ਬਿਆਨ ਕਰਦੇ ਹਨ ਤੋਂ ਕਿਹਾ ਰਿਪੋਰਟਰ ਨੇ ਬੀਬੀ ਨੂੰ ਆ ਕੇ ਤੇ ਸਭ ਸੱਚੀਆਂ ਗੱਲਾਂ ਨੇ ਸੁਣਿਓ ਕੰਨ ਲਾ ਕੇ ਤੇ ਉਹ ਜਿੱਤ ਹੋਊ ਖਾਲਸੇ ਦੀ ਉਹ ਟਾਰਾਂ ਲਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਤੋਂ ਕਿਹਾ ਰਿਪੋਰਟਰ ਨੇ ਬੀਬੀ ਨੂੰ ਆ ਕੇ ਤੇ ਸਭ ਸੱਚੀਆਂ ਗੱਲਾਂ ਨੇ ਸੁਣਿਓ ਕੰਨ ਲਾ ਕੇ ਤੇ ਜਿੱਤ ਹੋਊ ਖਾਲਸੇ ਦੀ ਉਹ ਟਾਰਾਂ ਲਾਉਂਦੇ ਨੇ ਦਿਓ
ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਸਿੱਖ ਕੌਮ ਨੂੰ ਸਮਝਣ ਓ ਕਿ ਹਸਤੀ ਵੱਖਰੀ ਏ ਸੰਵਿਧਾਨ ਬਰਾਬਰ ਨੂੰ ਉਹ ਸਮਝਣ ਅੱਖਰੀ ਏ ਬਹੁਤੇ ਅਧਿਕਾਰਾਂ ਦੀ ਉਹ ਰੱਟ ਲਗਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਕੁਰਬਾਨੀ ਸਿੱਖਾਂ ਦੀ ਉਹ ਬਹੁਤੀ ਦੱਸਦੇ ਨੇ ਸਾਡਾ ਧਰਮ ਗੁਲਾਮ ਹੋਇਆ ਉਹ ਤੋੜੇ ਕੱਸਦੇ ਨੇ ਉਹ ਹਿੰਦੂਆਂ ਨੂੰ ਦੇਸ਼ ਲਈ ਫਿਰਕੂ ਬਦਲਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਟ੍ਰਾਂਸਮੀਟਰ ਮੰਗਦੇ ਨੇ ਟ੍ਰਾਂਸਮੀਟਰ ਮੰਗਦੇ ਨੇ ਬਾਣੀ ਪ੍ਰਸਾਰਣ ਲਈ ਅੰਮ੍ਰਿਤਸਰ ਸ਼ਹਿਰ ਤਾਈਂ ਚਾਹੁੰਦੇ ਸਤਿਕਾਰਨ ਲਈ ਉਹ ਪਵਿੱਤਰ ਦਰਜਾ ਓ ਇਸ ਸ਼ਹਿਰ ਦਾ ਚਾਹੁੰਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਚਾਰ ਮਹਿਕਮੇ ਸੈਂਟਰ ਨੂੰ ਉਹ ਦੇਣੇ ਕਹਿੰਦੇ ਨੇ ਇਸ ਦੇਸ਼ ਲਈ ਮਰਨ ਵਾਲੇ ਅੱਜ ਦੁੱਖੜੇ ਸਹਿੰਦੇ ਨੇ ਉਹ ਸਰਹੱਦ ਦੇ ਮਰਨ ਵਾਲੇ ਫਿਰਦੇ ਕੁਰ ਲਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਉਹ ਕਹਿੰਦੇ ਸੈਂਟਰ ਨੂੰ ਹੁਣ ਲੁੱਟ ਨਹੀਂ ਹੋਣ ਦੇਣੀ ਮਜ਼ਦੂਰ ਕਿਸਾਨਾਂ ਦੀ ਹੁਣ ਰੱਤ ਨਹੀਂ ਚੋਣ ਦੇਣੀ ਉਹ ਮੁੱਲ ਸਾਡੀਆਂ ਜਿਣਸਾਂ ਦੇ ਕਿਉਂ ਲਾਲੇ ਪਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਸੰਤ ਲੌਂਗੋਵਾਲੀਆ ਵੀ ਇਹ ਪੱਕੀ ਠਾਣ ਬੈਠਾ ਅਸਾਂ ਮੋਰਚਾ ਜਿੱਤਣਾ ਏ ਡਟ ਛਾਤੀ ਤਾਣ ਬੈਠਾ ਓਏ ਅਸੀਂ ਮਰਨ ਨੂੰ ਡਰਦੇ ਨਹੀਂ ਇਤਿਹਾਸ ਦੁਹਰਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਪਿੰਡਰਾਂ ਵਾਲਾ ਜੋ ਹੈ ਪਿੰਡਰਾਂ ਵਾਲਾ ਜੋ ਉਹਦਾ ਪੱਲੜਾ ਭਾਰੀ ਆ ਧਰਮ ਜੁੱਦ ਮੋਰਚੇ ਤੇ ਉਸ ਦੀ ਸਰਦਾਰੀ ਆ ਜੋ ਮਿਲਦੇ ਸੰਤ ਤਾਈ ਉਹਦੇ ਹੋ ਜਾਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਉਹਦੇ ਇੱਕ ਇਸ਼ਾਰੇ ਤੇ ਸਭ ਲੋਕੀ ਮਰਦੇ ਨੇ ਜੋ ਉਹਦੇ ਮੂੰਹੋਂ ਨਿਕਲੇ ਝੱਟ ਪੂਰਾ ਕਰਦੇ ਨੇ ਓਏ ਸੰਤ ਦੇ ਪੈਰ ਥੱਲੇ ਸਭ ਨੈਣ ਵਿਛਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਹਰ ਸਿੱਖ ਦੇ ਦਿਲ ਉੱਤੇ ਉਸ ਸੰਤ ਦੀ ਛਾਪ ਦਿਸੇ ਹਰ ਸਿੱਖ ਦੇ ਬੋਲਾਂ ਚ ਉਹ ਬੋਲਦਾ ਆਪ ਦਿਸੇ ਜਿੰਦ ਜਾਨ ਸਿੱਖਾਂ ਦੀ ਉਸ ਨੂੰ ਫਰਮਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਤੋੜਾ ਤਲਵੰਡੀ ਵੀ ਉਹਦੇ ਪਿੱਛੇ ਚੱਲਦੇ ਨੇ ਸਿੱਖ ਧਨੀ ਵਿਦੇਸ਼ਾਂ ਚੋਂ ਉਹਨੂੰ ਪੈਸੇ ਠੱਲਦੇ ਨੇ ਸੁਖਜਿੰਦਰ ਸਿੰਘ ਵਰਗੇ ਉਸ ਦਾ ਹੁਕਮ ਵਜਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਮੋਟਰਸਾਈਕਲ ਵਾਲਿਆਂ ਨੇ ਮੋਟਰਸਾਈਕਲ ਵਾਲਿਆਂ ਨੇ ਦੇਸ਼ ਵਿੱਚ ਆਫਤ ਆਉਂਦੀ ਏ ਜਿਹਨੂੰ ਮਰਜ਼ੀ ਰੇੜ ਦਿੰਦੇ ਇਹ ਗੱਲ ਸਤਾਉਂਦੀ ਏ ਉਹ ਜੋ ਗੱਲ ਖਿਲਾਫ ਕਰੇ ਉਸ ਨੂੰ ਪਾਰ ਬੁਲਾਉਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਦਿੱਲੀ ਦੇ ਤਖਤ ਉੱਤੇ ਕਹਿੰਦਾ ਝੰਡਾ ਗੱਡਣਾ ਏ ਕੋਈ ਵੱਡਾ ਆਪਣੇ ਤੋਂ ਨਾ ਆਕੀ ਛੱਡਣਾ ਏ ਕਵਤਾਰ ਆਈ ਜੀ ਵੀ ਉਸ ਤੋਂ ਪੈ ਖਾਂਦੇ ਨੇ ਦਿਓ ਮਤਾ ਆਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਬਸ ਪਿੰਡਰਾਂ ਵਾਲਾ ਹੀ ਬਸ
ਭਿੰਡਰਾਂ ਵਾਲਾ ਹੀ ਅੱਜ ਹੀਰੋ ਬਣ ਗਿਆ ਏ ਉਹ ਸਮਝੋ ਸੈਂਟਰ ਲਈ ਇੱਕ ਮੁੱਕਾ ਤਣ ਗਿਆ ਏ ਗੁਣ ਉਸਦੇ ਜੋਗੀ ਕਹੇ ਸਭ ਗੁਰਮੁਖ ਗਾਉਂਦੇ ਨੇ ਦਿਓ ਮਤਾ ਅਨੰਦਪੁਰ ਦਾ ਸਭ ਲੋਕੀ ਆਉਂਦੇ ਨੇ ਇਹ ਸੁਣ ਕੇ ਬੀਬੀ ਇੰਦਰਾ ਗੁੱਸੇ ਵਿੱਚ ਆ ਗਈ। ਬੀਬੀ ਜੀ ਤੇ ਅਸਲ ਵਿੱਚ ਬਹੁਤ ਸਾਰੇ RSS ਦੇ ਆਗੂਆਂ ਔਰ ਭਾਰਤੀ ਜਨਤਾ ਪਾਰਟੀ ਤੇ ਹੋਰ ਪਾਰਟੀਆਂ ਦਾ ਬਹੁਤ ਭਾਰੀ ਦਬਾਅ ਸੀ। ਉਹ ਬਾਰ-ਬਾਰ ਕਹਿ ਰਹੇ ਸਨ ਜਲਦੀ ਤੋਂ ਜਲਦੀ ਇਸ ਸੰਤ ਨੂੰ ਪਕੜਿਆ ਜਾਵੇ ਜਿਹਨੇ ਅਮਨ ਸ਼ਾਂਤੀ ਨੂੰ ਅੱਗ ਲਾਈ ਹੋਈ ਹੈ। ਬੀਬੀ ਇੰਦਰਾ ਨੇ 1 ਜੂਨ 1984 ਨੂੰ ਪੰਜਾਬ ਦੀ ਧਰਤੀ 'ਤੇ 6 ਲੱਖ ਫੌਜ ਭੇਜ ਦਿੱਤੀ ਹੈ। ਫੌਜੀਆਂ ਨੂੰ ਜਰਨੈਲਾਂ ਨੂੰ ਹੁਕਮ ਦਿੱਤਾ ਹੈ ਕਿਸੇ ਵੀ ਕੀਮਤ 'ਤੇ ਜਰਨੈਲ ਸਿੰਘ ਭਿੰਡਰਾਂਵਾਲਾ ਫੜ ਕੇ ਮੇਰੇ ਸਾਹਮਣੇ ਲਿਆ ਕੇ ਪੇਸ਼ ਕੀਤਾ ਜਾਵੇ। ਨਾਲ ਉਸਨੇ 2 ਜੂਨ ਵਾਲੇ ਦਿਨ ਸ਼ਾਮ ਨੂੰ 8 ਵਜੇ ਕੌਮ ਦੇ ਨਾਮ ਇੱਕ ਸੰਦੇਸ਼ ਦਿੱਤਾ। ਬਹੁਤ ਹਾਲਾਤ ਖਰਾਬ ਹੋ ਗਏ ਹਨ, ਲੋੜ ਹੈ ਅਮਨ ਸ਼ਾਂਤੀ ਕਾਇਮ ਰੱਖੀ ਜਾਵੇ। ਕੁਝ ਲੋਕ ਦੇਸ਼ ਦੀ ਅਖੰਡਤਾ ਵਾਸਤੇ ਖਤਰਾ ਬਣ ਗਏ ਹਨ, ਮੈਂ ਕਿਸੇ ਸ਼ਰਤ 'ਤੇ ਵੀ ਅੱਤਵਾਦੀਆਂ ਨੂੰ ਸਿਰ ਨਹੀਂ ਚੁੱਕਣ ਦਿਆਂਗੀ। ਜੋ ਲਲਕਾਰ ਬੀਬੀ ਇੰਦਰਾ ਨੇ ਅੱਤਵਾਦੀਆਂ ਨੂੰ ਸੋਧਣ ਵਾਸਤੇ ਮਾਰੀ ਉਹਦਾ ਵੇਰਵਾ ਜੋਗਾ ਸਿੰਘ ਜੋਗੀ ਕਮਿਸ਼ਨ ਦਾ ਜੱਥਾ ਕਿਉਂ ਬਿਆਨ ਕਰਦਾ ਹੈ। ਮਾਣ ਨਾਲ ਆਖੇ ਪ੍ਰਧਾਨ ਮੰਤਰੀ, ਮੈਂ ਹਾਂ ਦੇਸ਼ ਭਾਰਤ ਦੀ ਸ਼ਾਨ ਮੰਤਰੀ। ਉਹ ਵੱਖਵਾਦੀ ਮੈਰਾ ਸਿਰ ਤੇ ਚੜਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਮਾਣ ਨਾਲ ਆਖੇ ਪ੍ਰਧਾਨ ਮੰਤਰੀ, ਮੈਂ ਹਾਂ ਦੇਸ਼ ਭਾਰਤ ਦੀ ਸ਼ਾਨ ਮੰਤਰੀ। ਉਹ ਵੱਖਵਾਦੀ ਮੈਰਾ ਸਿਰ ਤੇ ਚੜਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਨੀਂਦ ਸਾਡੀ ਕੀਤੀ ਹੈ ਹਰਾਮ ਜਿੰਨਾ ਨੇ, ਸੁਬਾਹ ਨੂੰ ਬਣਾਇਆ ਹੋਇਆ ਸ਼ਾਮ ਜਿੰਨਾ ਨੇ। ਉਹ ਯਾਦ ਰਹਿਣ ਚੜੇ ਲੋਹੇ ਦੇ ਚਮਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਪਤਾ ਲੱਗਾ ਸਾਰੀ ਪਿੰਡਰਾਂ ਦੀ ਕਾਰ, ਪਤਾ ਲੱਗਾ ਸਾਰੀ ਪਿੰਡਰਾਂ ਦੀ ਕਾਰ, ਸੋਚਾਂ ਵਿੱਚ ਪਾਤੀ ਹਿੰਦ ਸਰਕਾਰ। ਢਿੱਲੇ ਹੱਥੀ ਕੰਮ ਨਾ ਏ ਸੂਦ ਆਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਤੋਪਾਂ ਤੋਂ ਡਰੇ ਨਾ ਕਿਰਪਾਨਾ ਕੱਸੇ ਜੋ, ਸਭ ਨਾਲੋਂ ਉੱਚਾ ਖਾਲਸੇ ਨੂੰ ਦੱਸੇ ਜੋ। ਮੌਤ ਨਾਲ ਹੱਥ ਜਾਪਦੇ ਮਲਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਸੋ ਵਿੱਚੋਂ ਡੇੜ ਹੋ ਕੇ ਰੋਬ ਦੱਸਦਾ, ਡਰੇ ਨਾ ਕਿਸੇ ਤੋਂ ਫਿਰੇ ਤੀਰ ਕੱਸਦਾ। ਬੋਲ ਨਾ ਸਕਣ ਐਸੇ ਰਾਹੇ ਪਾਉਣੇ ਨੇ, ਬੋਲ ਨਾ ਸਕਣ ਐਸੇ ਰਾਹੇ ਪਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਦੱਸੋ ਕਿਸੇ ਦਾ ਕੀ ਲੈਂਦੇ ਨੇ, ਆਪਣੇ ਵਿਚਾਰਾਂ ਦੀ ਉਹ ਗੱਲ ਕਹਿੰਦੇ ਨੇ। ਚਾਹੀਦੇ ਖਿਆਲ ਸਭ ਨੂੰ ਵਟਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਆਪਣਾ ਧਰਮ ਸਭ ਨੂੰ ਪਿਆਰਾ ਏ, ਕੰਮ ਆਉਂਦਾ ਆਪੋ ਆਪਣਾ ਸਤਾਰਾ ਏ। ਹਿੰਦੂਆਂ ਨੂੰ ਸਿੱਖ ਮਾਰ ਨੂੰ ਹਟਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਕਿਸੇ ਨੂੰ ਕੀ ਪੀੜ ਕਿਸੇ ਦੇ ਖਿਆਲਾਂ ਦੀ, ਕਿਸੇ ਨੂੰ ਕੀ ਪੀੜ ਕਿਸੇ ਦੇ ਖਿਆਲਾਂ ਦੀ, ਰਾਂਝਿਆਂ ਨੂੰ ਹੀਰ ਮਿਲੇ ਕਿਉਂ ਸਿਆਲਾਂ ਦੀ। ਮੁਫਤੀ ਪਰੌਂਠੇ ਨਾ ਕਿਸੇ ਛਕਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਨਿੱਕੇ ਨਿੱਕੇ ਲੀਡਰਾਂ ਨੇ ਸਿਰੇ ਚਾੜਿਆ, ਲੁੱਟ ਖਾਣਿਆਂ ਦੇ ਅਸਰ ਘਟਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ। ਰਾਸ਼ਟਰਪਤੀ ਤੋਂ ਲਿਖਵਾ ਕੇ ਲੈ ਜਾਵੋ, ਮੰਦਿਰ ਦਾ ਮਾਲਕ ਚੁਫੇਰਾ ਬਹਿ ਜਾਵੋ। ਬਦੀਆਂ ਦੇ ਬਾਗ ਜੜ ਤੋਂ ਪਟਾਉਣੇ ਨੇ, ਅੱਤਵਾਦੀ ਸਾਰੇ ਦੇਸ਼ ਚੋਂ ਮਕਾਉਣੇ ਨੇ।
ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੋਂ ਸਾਈਨ ਕਰਵਾ ਕੇ 6 ਲੱਖ ਫੌਜ ਪੰਜਾਬ ਦੀ ਧਰਤੀ 'ਤੇ ਭੇਜ ਦਿੱਤੀ ਗਈ, ਜਿਹਦੇ ਵਿੱਚੋਂ 1,33,000 ਇਸ ਅਕਾਲ ਤਖ਼ਤ ਦੇ ਆਲੇ ਦੁਆਲੇ, 2 ਲੱਖ ਬੰਦਾ 25 ਕਿਲੋਮੀਟਰ ਦੇ ਘੇਰੇ ਵਿੱਚ, ਅਤੇ ਬਾਕੀ ਫੌਜ ਸਾਰੇ ਪੰਜਾਬ ਵਿੱਚ ਬਾਕੀ ਗੁਰਦੁਆਰਿਆਂ ਦੇ ਦੁਆਲੇ ਵੀ ਤਾਇਨਾਤ ਕਰ ਦਿੱਤੀ ਗਈ। ਇਹ ਹਮਲਾ ਕਰਨ ਤੋਂ ਪਹਿਲਾਂ 1 ਜੂਨ ਵਾਲੇ ਦਿਨ 12 ਵਜੇ ਤੱਕ ਮੀਟਿੰਗਾਂ ਹੁੰਦੀਆਂ ਰਹੀਆਂ। ਆਖਿਰਕਾਰ ਕੁਲਦੀਪ ਸਿੰਘ ਬਰਾੜ ਇਹ ਵੀ ਗੱਲ ਕਹਿੰਦਾ ਹੈ, ਕੁਝ ਗੁਰਸਿੱਖ ਫੌਜੀਆਂ ਨੂੰ ਬਾਬਾ ਜੀ ਵੱਲੇ ਭੇਜਿਆ ਗਿਆ ਇੱਕ ਪੈਕੇਜ ਦੇ ਕੇ ਕਿ ਜੇ ਤੁਸੀਂ ਸਾਡੀ ਗੱਲ ਮੰਨ ਲਵੋ। ਇੰਦਰਾ ਗਾਂਧੀ ਕਹਿ ਰਹੀ ਸੀ, ਸਰਕਾਰ ਕਹਿ ਰਹੀ ਸੀ ਦਿੱਲੀ ਦੀ, ਕਿ ਤੁਹਾਨੂੰ $1 ਅਰਬ US ਦਿੱਤਾ ਜਾਵੇਗਾ, ਇਹ ਤੁਹਾਡੇ 10 ਸ਼ਰਧਾਲੂਆਂ ਦੇ ਨਾਂ ਕੈਨੇਡਾ ਦੀ ਧਰਤੀ ਵਿੱਚ ਕਰ ਦਿੱਤਾ ਜਾਵੇਗਾ, ਔਰ ਤੁਹਾਨੂੰ ਕਿਸੇ ਯੂਰਪ 'ਚ ਕਿਸੇ ਵੀ ਦੇਸ਼ 'ਚ ਪੱਕਾ ਕੀਤਾ ਜਾ ਸਕਦਾ ਹੈ। ਜੇ ਤੁਹਾਨੂੰ ਇਹ ਗੱਲ ਪ੍ਰਵਾਨ ਨਹੀਂ ਤਾਂ ਤੁਹਾਨੂੰ ਪਾਕਿਸਤਾਨ ਭੇਜਿਆ ਜਾ ਸਕਦਾ ਹੈ ਤਾਂ ਕਿ ਖੂਨ ਖਰਾਬਾ ਨਾ ਹੋਵੇ। ਆਖਰੀ ਗੱਲ ਇਹ ਵੀ ਕਹੀ ਗਈ ਕਿ ਤੁਹਾਨੂੰ ਸੈਂਸਰ ਲਾ ਕੇ ਸੈਂਟਰ ਵੱਲੋਂ ਪੰਜਾਬ ਦਾ ਮੁੱਖ ਮੰਤਰੀ ਥਾਪ ਦਿੱਤਾ ਜਾਂਦਾ ਹੈ। ਤੁਹਾਡੀ ਪਾਰਟੀ ਦਾ ਨਾਮ ਦਸ਼ਮੇਸ਼ ਪਾਰਟੀ ਹੋਵੇਗਾ, ਜਿੰਨੇ ਵੀ ਸਾਡੇ ਕਾਂਗਰਸੀ MLA ਹਨ ਉਹ ਤੁਹਾਡਾ ਸਮਰਥਨ ਕਰਨਗੇ। ਪਰ ਬਾਬਾ ਜੀ ਇਹਨਾਂ ਗੱਲਾਂ ਤੋਂ ਬਹੁਤ ਉੱਚੇ ਸਨ, ਉਹ ਕਿਸੇ ਲਾਲਚ ਵਾਸਤੇ ਕਿਸੇ ਗੱਦੀ ਵਾਸਤੇ ਨਹੀਂ ਸਨ ਲੜ ਰਹੇ, ਉਹ ਕੇਵਲ ਅਤੇ ਕੇਵਲ ਪੰਜਾਬ ਦੇ ਕੌਮ ਦੇ ਵਕਾਰ ਦੀ ਲੜਾਈ ਲੜ ਰਹੇ ਸਨ, ਹੱਕਾਂ ਦੀ ਲੜਾਈ ਵਾਸਤੇ ਉਹ ਗੁਰੂ ਕੇ ਲਾਲ ਜੂਝ ਰਹੇ ਸਨ। ਬਰਾੜ ਇਹ ਵੀ ਲਿਖਦਾ ਹੈ ਕਿ ਮੈਨੂੰ ਜਨਰਲ ਵੈਦਿਆ ਵੱਲੋਂ ਕੇ ਸੁੰਦਰ ਜੀ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਕਿ ਲੜਾਈ ਲੜਦੇ ਸਮੇਂ ਪੂਰਾ ਫੌਜੀ ਬਲ ਇਹਦਾ ਪ੍ਰਯੋਗ ਕੀਤਾ ਜਾਵੇ, ਕਿਸੇ ਵੀ ਅੱਤਵਾਦੀ ਨੂੰ ਬਖਸ਼ਿਆ ਨਾ ਜਾਵੇ। ਨਾਲ ਦੇ ਨਾਲ ਜੇ ਕੋਈ ਸ਼ਰਨ ਆਉਣਾ ਚਾਹੇ, ਗ੍ਰਿਫਤਾਰ ਹੋਣਾ ਚਾਹੇ, ਉਹਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਪੇਸ਼ ਕੀਤਾ ਜਾਵੇ। ਇਹਦੇ ਨਾਲ ਦੇ ਨਾਲ ਔਰਤਾਂ ਦੇ ਜੇ ਕੋਈ ਬੰਦਾ ਬੇਇੱਜ਼ਤੀ ਵੀ ਕਰਦਾ ਹੋਊ ਜੀ, ਉਹਨਾਂ ਨੂੰ ਕੋਈ ਸਜ਼ਾ ਨਾ ਦਿੱਤੀ ਜਾਵੇ, ਕਿਸੇ ਫੌਜੀ ਅਫਸਰ ਦਾ ਕਿਸੇ ਬੰਦੇ ਦਾ ਕੋਰਟ ਮਾਰਸ਼ਲ ਨਾ ਹੋਵੇ, ਕਿਸੇ ਯਾਤਰੂ ਨੂੰ ਗੋਲੀ ਨਾ ਮਾਰੀ ਜਾਵੇ, ਸਗੋਂ ਉਹਨੂੰ ਪਿਆਸਾ ਰੱਖਿਆ ਜਾਵੇ। ਬੜੇ ਬੇਝਿਜਕ ਹੋ ਕੇ, ਬੇਕਿਰਕ ਹੋ ਕੇ ਕਿਤੇ ਵੀ ਹਮਲਾ ਕੀਤਾ ਜਾਵੇ, ਭਾਵੇਂ ਉਹ ਹਰਿਮੰਦਰ ਸਾਹਿਬ ਕਿਉਂ ਨਾ ਹੋਵੇ। 2 ਘੰਟਿਆਂ ਵਿੱਚ ਅਕਾਲ ਤਖ਼ਤ 'ਤੇ ਹਮਲਾ ਕਰਕੇ 5 ਘੰਟਿਆਂ ਵਿੱਚ ਪੂਰਾ ਕਬਜ਼ਾ ਅਕਾਲ ਤਖ਼ਤ 'ਤੇ ਕਰ ਲਿਆ ਜਾਵੇ, ਸੰਤਾਂ ਨੂੰ ਪਕੜ ਕੇ ਜਲਦੀ ਜਹਾਜ਼ ਰਾਹੀਂ ਦਿੱਲੀ ਪਹੁੰਚਾਇਆ ਜਾਵੇ। ਪਹਿਲਾਂ ਇਹ CID ਰਾਹੀਂ ਪਤਾ ਕਰ ਲਿਆ ਗਿਆ ਸੀ, ਸੰਤਾਂ ਦੇ ਕੋਲ 300 ਤੋਂ ਲੈ ਕੇ 500 ਕੁਝ ਬੰਦੇ ਹਨ, ਦੇਸੀ ਰਫਲਾਂ ਹਨ, ਕੁਝ ਵੱਡੇ ਮੂੰਹ ਵਾਲੀਆਂ ਰਫਲਾਂ ਹਨ। ਇਹ ਸੋਚ ਕੇ ਕਿ ਰਾਤ ਨੂੰ ਹੱਲਾ ਕਰਾਂਗੇ 11 ਵਜੇ, ਅਤੇ 5 ਵਜੇ ਨੂੰ ਸੰਤ ਨੂੰ ਹੜ ਕੇ 1 ਵਜੇ ਦੁਪਹਿਰੇ ਦਿੱਲੀ ਪਹੁੰਚਾ ਦਿੱਤਾ ਜਾਵੇ। ਹੁਣ ਬਿਜਲੀ ਦੇ ਸਾਰੇ ਕਨੈਕਸ਼ਨ ਕੱਢ ਦਿੱਤੇ ਗਏ, ਸਕੀਮ ਇਹ ਬਣੀ ਕਿ ਰਾਤ ਨੂੰ 10 ਵਜੇ 2200 ਬੰਦਾ, ਜਿਹਦੇ ਵਿੱਚੋਂ 1880 ਉਹ ਜਵਾਨ ਜਿਨ੍ਹਾਂ ਨੇ 1971 ਦੀ ਜੰਗ ਵਿੱਚ 95,000 ਬੰਦੇ ਕੋਲੋਂ ਹਥਿਆਰ ਸੁਟਵਾਏ ਸਨ, ਉਹ ਜੇਤੂ ਜੰਡੇਲਾ ਨੂੰ ਭੇਜਿਆ ਗਿਆ। ਇਹਨਾਂ ਦੇ ਪਿੱਛੇ ਇਹ ਹੇਠਲੇ ਸਮੂਹ ਵਿੱਚ ਜਾ ਕੇ ਦਾਖਲ ਹੋਣਗੇ, ਇਹਨਾਂ ਦੇ ਪਿੱਛੇ ਕਵਚ ਦੇ ਰੂਪ ਅੰਦਰ 1700 ਜਵਾਨ ਅੰਦਰ ਦਾਖਲ ਹੋਵੇਗਾ, ਜੋ ਲਗਾਤਾਰ ਫਾਇਰਿੰਗ ਕਰੇਗਾ, ਅਤੇ ਥੋੜ੍ਹਿਆਂ ਘੰਟਿਆਂ ਵਿੱਚ ਹੀ ਬਾਬਾ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ 10,000 ਬੰਦਾ ਹੋਰ ਪਿੱਛੇ ਭੇਜਿਆ ਜਾਵੇਗਾ। ਪਰ ਉੱਧਰ ਵੀ ਜਨਰਲ ਸ਼ਵੇਗ ਸਿੰਘ ਹੈ, ਜਦੋਂ ਆਏ ਮਾਰਦੇ ਥੱਲੇ ਗੁਰੂ ਕੇ ਲਾਲਾਂ ਨੇ ਜਿਵੇਂ ਇਹਨਾਂ ਦਾ ਸਵਾਗਤ ਕੀਤਾ, ਉਹਦਾ ਵੇਰਵਾ ਜੋਗਾ ਸਿੰਘ ਜੋਗੀ ਕਮਿਸ਼ਨ ਦਾ ਜੱਤਾ ਹੈ, ਉਹ ਬਿਆਨ ਕਰਦਾ ਹੈ। ਮੁੱਠੀ ਭਾਰ ਸਿੰਘਾਂ ਸੂਰਿਆਂ ਆਉਂਦੇ ਫੌਜੀਆਂ ਦੇ 70 ਵਿਸ਼ਾਦ ਤੇ, ਮੁੱਠੀ ਭਾਰ ਸਿੰਘਾਂ ਸੂਰਿਆਂ ਆਉਂਦੇ ਫੌਜੀਆਂ ਦੇ 70 ਵਿਸ਼ਾਦ ਤੇ, ਤਖਤ ਦੇ ਰਾਖੇ ਜੋਰਿਆਂ ਹੋਇਆ ਇੰਦਰਾਂ ਦਾ ਭਾਸ਼ਣ ਜਾਂ ਬੰਦ ਸੀ, ਉਹ ਹੋਇਆ ਇੰਦਰਾਂ ਦਾ ਭਾਸ਼ਣ ਜਾਂ ਬੰਦ ਸੀ, 2 ਜੂਨ ਦਾ ਜਾਂ ਬਾਹਰ ਆਇਆ ਚੰਦ ਸੀ, ਉਹ 2 ਜੂਨ ਦਾ ਜਾਂ ਬਾਹਰ ਆਇਆ ਚੰਦ ਸੀ, 10:30 ਵਜੇ ਘਰ ਪਰ ਬੰਦ ਸੀ, ਉਹ 10:30 ਵਜੇ ਘਰ ਪਰ ਬੰਦ ਸੀ, ਜਦੋਂ ਫੌਜੀਆਂ ਸੀ ਕਦਮ
गई, ओ मची हाहाकार सुध बुध भुल गई, मनो कैर दी हनेरी कोई झुल गई, ओ मनो कैर दी हनेरी कोई झुल गई। ऐसा फौजियां दे आहू सिंगा ला दते, मुट्ठी भर सिंगा सूरियां आउंदे फौजियां दे छथर विछाद ते, तख्त दे राखे जोधियां पूरा फौजियां ने लाया तान जोर सी, ओ पूरा फौजियां ने लाया तान जोर सी। टुट्टी बहुतियां दी अद विचों डोर सी, बहुतियां दी अद विचों डोर सी, ओ टुट्टी बहुतियां दी अद विचों डोर सी। मनो धरती ते डिग दे लडोर सी, ओ मनो धरती ते डिग दे लडोर सी। जिका धरत आकाश कंबाद ते, मुट्ठी भर सिंघा सूरियां आउंदे फौजियां दे सथर विछाद ते, तख्त दे राखे जोधियां। ऐसी खेडी सिंघा सूरियां ने होली सी, ओ ऐसी खेडी सिंघा सूरियां ने होली सी। पता चलदा नी कित्थों आउंदी गोली सी, ओ पता चलदा नी कित्थों आउंदी गोली सी। वड्डे आकियां दी शान पैरी रोली सी, आकियां दी शान पैरी रोली सी, ओ वड्डे आकियां दी शान पैरी रोली सी। जिंदू अफसरां दे प्रेशर वधा दते, मुट्ठी भर सिंघा सूरियां आउंदे फौजियां दे सथर विछा दते, तख्त दे राखे जोधियां। पौणे 2100 जवान पहले हले सी, ओ पौणे 2100 जवान पहले हले सी। जिन्ना राजा बहिश्तां दे मल्ले सी, ओ जिन्ना राजा बहिश्तां दे मल्ले सी। बच्चे लारम ते मच्चे तर थले सी, ओ बच्चे लारम ते मच्चे तर थले सी। दिल्ली तक तार फोन खड़का दते, मुट्ठी भर सिंघा सूरियां आउंदे फौजियां दे सथर विछा दते, तख्त दे राखे जोधियां। सिंघा सूरियां दी तक के कमाल नूं, ओ सिंघा सूरियां दी तक के कमाल नूं। नींद भुल गई वैद्या ते दयाल नूं, ओ नींद भुल गई वैद्या ते दयाल नूं। कंबे तक फौजियां दे मंदे हाल नूं, तक फौजियां दे मंदे हाल नूं, ओ कंबे तक फौजियां दे मंदे हाल नूं। ऐसे गुरमुखां ने हाथ सी विखा दते, मुट्ठी भर सिंघा सूरियां आउंदे फौजियां दे सथर विछा दते, तख्त दे राखे जोधियां। पर कुलदीप बराड़ कहिंदा साडी सारी स्कीम फेल हो गई, सिंघां दा कोई नुकसान नहीं होया, ਸਾਡੇ ਇਹਨਾਂ ਦੋਹਾਂ ਦਲਾਂ ਵਿੱਚੋਂ 2076 ਬੰਦੇ ਮਾਰੇ ਗਏ। ਆਖਿਰਕਾਰ ਬਾਬਾ ਜੀ ਨੂੰ ਬੇਨਤੀ ਕੀਤੀ ਗਈ, ਸਾਨੂੰ ਇਹ ਲਾਸ਼ਾਂ ਚੁੱਕ ਲੈਣ ਦਿੱਤੀਆਂ ਜਾਣ, ਨਹੀਂ ਤਾਂ ਇੱਥੇ ਬਦਬੋ ਫੈਲ ਜਾਵੇਗੀ, ਭਾਰੀ ਬਿਮਾਰੀ ਦਾ ਖਤਰਾ ਹੈ। ਸਾਡੀ ਬੇਨਤੀ ਮੰਨ ਕੇ ਬਾਬਾ ਜੀ ਨੇ ਜਦੋਂ ਆਗਿਆ ਦਿੱਤੀ, 300 ਭੰਗੀ ਮੰਗਵਾਏ ਗਏ, ਜਿਨ੍ਹਾਂ ਨੇ 1.5 ਘੰਟੇ ਵਿੱਚ ਇਹਨਾਂ ਜ਼ਖਮੀਆਂ ਨੂੰ ਅਤੇ ਲਾਸ਼ਾਂ ਨੂੰ ਚੁੱਕਿਆ। ਬਰਾੜ ਕਹਿੰਦਾ ਹੈ ਇਹਨਾਂ ਵਿੱਚੋਂ ਵੀ ਕੇਵਲ 164 ਬੰਦੇ ਸਹੀ ਸਲਾਮਤ ਸਨ, 3900 ਵਿੱਚੋਂ ਕੇਵਲ 164, ਬਾਕੀ ਸਾਰੇ 2-2 ਕਿੰਨਾਂ ਦੀਆਂ ਲੱਤਾਂ ਨਹੀਂ, ਕਿਸੇ ਦੇ ਪੈਰ ਨਹੀਂ, ਐਡਾ ਭਾਰੀ ਨੁਕਸਾਨ ਹੋਇਆ। ਹੁਣ ਸੋਚਿਆ ਗਿਆ ਅਗਲੀ ਸਕੀਮ, ਅਗਲਾ ਕਿਵੇਂ ਅਸੀਂ ਐਕਸ਼ਨ ਕਰਨਾ। ਫੈਸਲਾ ਕੀਤਾ ਗਿਆ ਹੈਲੀਕਾਪਟਰ ਰਾਹੀਂ ਕਮਾਂਡੋ ਅੰਦਰ ਦਾਖਲ ਕੀਤੇ ਜਾਣਗੇ, 912 ਕਮਾਂਡੋਆਂ ਦੀ ਡਿਊਟੀ ਲਾਈ ਗਈ, ਜਿਨ੍ਹਾਂ ਦੇ ਕੋਲ ਛੋਟੀਆਂ ਗੰਨਾਂ ਅਤੇ 60-60 ਗ੍ਰਨੇਡ ਸਨ। ਸੋ ਜਦੋਂ ਇਹ ਅੰਦਰ ਦਾਖਲ ਹੋਣ ਲੱਗੇ, ਪਰ ਉੱਧਰ ਵੀ ਉਹ ਸੂਰਮਾ ਜਨਰਲ ਸ਼ਵੇਗ ਸਿੰਘ, ਮੁਕਤੀ ਬਾਨੀ ਦਾ ਉਹ ਮਹਾਨ ਜਰਨੈਲ ਜਿਹਨੇ ਮਹਾਨ ਕੁਰਬਾਨੀ ਕੀਤੀ ਸੀ 1971 ਦੀ ਜੰਗ ਅੰਦਰ, ਐਸੇ ਚੱਕਰ ਵਿਊ 'ਚ ਪਾਇਆ। ਜਦੋਂ ਅੰਦਰ ਦਾਖਲ ਹੋਏ, ਗੁਰੂ ਕੇ ਲਾਲਾਂ ਨੇ, ਅਣਖੀਲੇ ਮਰਦ ਬਹਾਦਰਾਂ ਨੇ ਇਹਨਾਂ ਕਮਾਂਡੋਆਂ ਦਾ ਸਵਾਗਤ ਹੈ ਇਉਂ ਕੀਤਾ ਹੈ। ਜੋਧ ਜਨਰਲ ਸਿੰਘ ਸੁਬੇਗ, ਰਚ ਚੱਕਰ ਵੀ ਉਹ ਜਿਉ ਵੇਗ, ਜਦ ਲਏ ਹਜ਼ਾਰਾਂ ਡੇਗ, ਤੱਕ ਹਾਲਤ ਫੱਟੜ ਕੈਲਾਂ ਦੇ, ਦਿਲ ਡੈਲ ਗਏ ਜਰਨੈਲਾਂ ਦੇ। ਭੇਜ ਕੇ ਹੈਲੀਕਾਪਟਰ, ਬੰਦ ਕਰੀਏ ਖੂਨੀ ਚੈਪਟਰ, ਕਰ ਲਈਏ ਵੈਰੀ ਕੈਪਚਰ, ਛਾ ਜਾਣ ਕਮਾਂਡੋ ਬਿਲਡਿੰਗਾਂ ਤੇ, ਟੁੱਟ ਪੈ ਜਾਣ ਬਾਗੀ ਸਿੰਘਾਂ ਦੇ। ਜੋਧ ਜਨਰਲ ਸਿੰਘ ਸੁਬੇਗ,
रच चक्कर व्यो ज्यो वेग जद ले हजारा डेग तक हालत फटड़ कैला दे दिल दैल गए जरनैला दे पेज के हाली कपटर बंद करिए खूनी चैप्टर कर लईए वैरी कैप्चर शाहजान कमांडो बिल्डिंग ते टुट पै जाण बागी सिंघा दे जोन शेरी वजे तीन जून छे भी वजे 912 कमांडो सजे कहिंदे फैसला हो जू अजे हैलीकॉप्टर उत्तों लैन लगे खा गोली लम्मे पैन लगे सी छत्तां उत्तों जवान लगे गोली मी बरसान कंबे धरती दे समान कुल ताकत फौजियां चोली सी 1,00,000 चलाई गोली सी जो वर्तन चुस्ती फुरती बड़ी तेज जना दी सुरती लत्ते छत्तां उत्ते जा तुरती सिंह आसामी बरसाया है मांडवा नूं तरत लटाया है सी बिजली गिरी असमानो ऐसी बिजली गिरी असमानो कड़ा बच जे सुतुभानो फौजी तुर दे जान जहानो कोई पेश रतारा जांदी सी गोली चों पास्यां तो आंदी सी जो एक मांडो जंगी पा बैठे मौत नाल कंगी जो एक मांडो जंगी पा बैठे मौत नाल कंगी गई धरती लहू नाल रंगी कई छड़ गए साजे वे आईया सी रीजा रजना दिल दियां लाईया सी सिंगाया से हाथ वखाए लहू मिज दे कान वगाए जो चावां दे नाल आए जितन लई जित दे तगमे सी गा तुरे मौत दे नगमे सी जो कहिंदे तड़के तड़के जो कहिंदे तड़के तड़के बस पिंडरा वाला फड़के दिलिंदरा कोले खड़के लड़े लखां दे नजराने ने सब मौत दे बने निशाने ने सब वैर लसाने टुटियां ओ रूहां काल बली ने लुटियां सब वैर लसाने टुटियां रूहां काल बली ने लुटियां ला तुरे सदा दियां छुटियां गुरमुख जंग कैरी मचिया सी ना कोई कमांडो बचिया सी हुण अगले एक्शन विच 33 बुलट प्रूफ गड्डियां जिन्हां दे चक्के रेल दे लाए गए सन उन्हां दे राही हल्ला करन दा मन बनाया गया बुलट प्रूफ जैकटां जिहड़ियां सिर तों पैरां तक कोई वार नहीं सी बंदा कर सकदा ਉਹ ਪਵਾ ਕੇ ਕਮਾਂਡੋਆਂ ਨੂੰ ਭੇਜਿਆ ਗਿਆ 155 ਬੰਦੇ ਭੇਜੇ ਗਏ ਸਿੰਘਾਂ ਨੇ ਉਹ ਵੀ ਧਰਤੀ 'ਤੇ ਲਟਾ ਦਿੱਤੀ 377 ਜਵਾਨ ਹੋਰ ਭੇਜੇ ਗਏ ਉਹ ਵੀ ਸਿੰਘਾਂ ਨੇ ਧਰਤੀ 'ਤੇ ਵਿਛਾ ਦਿੱਤੀ ਹੁਣ ਤੱਕ 3220 ਜਵਾਨ ਮਾਰੇ ਗਏ ਸਨ ਇਹ ਗੱਲ ਬਰਾੜ ਲਿਖਦਾ ਹੈ ਫਿਰ ਹੋਰ 6 ਗੱਡੀਆਂ ਭੇਜੀਆਂ ਗਈਆਂ ਜਿਨ੍ਹਾਂ 'ਤੇ 58 ਕਿਲੋਗ੍ਰਾਮ ਦਾ ਰਾਕਟ ਚੀਨ ਦਾ ਬਣਿਆ ਹੋਇਆ ਸਿੰਘਾਂ ਨੇ ਹੱਲਾ ਕੀਤਾ ਹੈ ਧਰਤੀ ਤੋਂ 61 ਫੁੱਟ ਉੱਚੀਆਂ ਗੱਡੀਆਂ ਡਿੱਗੀਆਂ ਸਰੋਵਰ ਜਾ ਕੇ ਸਾਡਾ ਕੋਈ ਸਾਡੀ ਵਾਹ ਪੇਸ਼ ਨਹੀਂ ਗਈ ਆਖਿਰਕਾਰ ਹਵਾਈ ਜਹਾਜ਼ਾਂ ਦੇ ਰਾਹੀਂ ਹੱਲਾ ਕਰਨ ਦਾ ਮਨ ਬਣਾਇਆ ਗਿਆ ਬਰਾੜ ਕਹਿੰਦਾ ਕਿ ਸਾਡੇ ਤਾਂ ਦਿਮਾਗ ਪਾਗਲ ਹੋ ਚੁੱਕੇ ਸਨ ਹੁਣ ਕਰੀਏ ਤੇ ਕਰੀਏ ਕੀ ਇੱਕ ਜਹਾਜ਼ ਐਸਾ ਜਿਹੜਾ ਹਨੇਰੇ ਵਿੱਚ ਵੀ ਨਕਸ਼ਾ ਲੈ ਸਕਦਾ ਹੈ ਉਹ ਨਕਸ਼ਾ ਲੈ ਰਿਹਾ ਸੀ 6 ਹੋਰ ਹਵਾਈ ਜਹਾਜ਼ਾਂ ਰਾਹੀਂ ਹਮਲਾ ਕੀਤਾ ਗਿਆ ਜਿਹਦੇ ਵਿੱਚ 4673 ਬੰਦੇ ਭੇਜੇ ਗਏ 1 ਮਿੰਟ ਵਿੱਚ ਹਵਾਈ ਜਹਾਜ਼ ਰਾਹੀਂ 15,000 ਗੋਲੀ ਕੱਢੀ ਜਾਂਦੀ ਸੀ ਪਰ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਸਨ ਉਹ ਭਿੰਡਰਾਂ ਵਾਲੇ ਦੇ ਸਾਥੀ ਇਹਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ 45 ਮਿੰਟਾਂ ਵਿੱਚ ਭਾਵੇਂ ਉਹਨਾਂ ਦੇ 61 ਬੰਦੇ ਸ਼ਹੀਦ ਹੋਏ ਪਰ 2773 ਜਵਾਨ ਇੱਥੇ ਵੀ ਮਾਰੇ ਗਏ ਹੁਣ ਤੱਕ 6052 ਜਵਾਨ ਸਾਡੇ ਮਾਰੇ ਜਾ ਚੁੱਕੇ ਸਨ ਹੁਣ ਐਮਰਜੈਂਸੀ ਹਾਰਨ ਵਜਾ ਕੇ ਫੌਜਾਂ ਨੂੰ ਬਾਹਰ ਕੱਢਣ ਵਾਸਤੇ ਸੰਦੇਸ਼ ਦਿੱਤਾ ਗਿਆ ਇਰਦ ਦਿੱਲੀ ਤੱਕ ਪਹਿਲਕਾ ਮੱਚ ਗਿਆ ਇੰਦਰਾ ਗਾਂਧੀ ਰਾਜੀਵ ਗਾਂਧੀ ਦੇ ਨਾਲ ਜਨਰਲ ਸੁੰਦਰ ਜੀ ਜਨਰਲ ਵੈਦਿਆ ਇਹ ਮੀਟਿੰਗਾਂ ਕਰ ਰਹੇ ਸਨ ਇੱਧਰ ਵੱਖ ਵੱਖ ਦੇਸ਼ਾਂ ਵੱਲੋਂ ਫੋਨ ਆ ਰਹੇ ਸਨ ਤੁਹਾਡੇ ਕੋਲੋਂ ਇੱਕ ਛੋਟੀ ਜਿਹੀ ਬਿਲਡਿੰਗ 'ਤੇ ਕਬਜ਼ਾ ਨਹੀਂ ਹੋ ਰਿਹਾ ਖਾਸ ਕਰਕੇ ਰੂਸ ਦਾ ਪ੍ਰਧਾਨ ਮੰਤਰੀ ਕਹਿੰਦਾ ਤੁਹਾਡਾ ਵਕਾਰ ਮਿੱਟੀ ਵਿੱਚ ਮਿਲ ਜਾਵੇਗਾ ਜਲਦੀ ਤੋਂ ਜਲਦੀ
इस गल नूं नजिठिया जावे। सो 5 जून तो लैके 6 जून तक जो कैरी लड़ाई तोपां ते टैंकां दे नाल गुरु के लाला ने लड़ी है, उहदा वेरवा पस्तौल छंद राही जोगा सिंह जोगी कमिश्नर दा जत्था ਇਉਂ ਬਿਆਨ ਕਰਦਾ ਹੈ। 5 ਜੂਨ ਵਜੇ ਜਦ 12 ਚੜੇ ਫੌਜੀ ਜਵਾਨ ਹਜ਼ਾਰਾਂ ਲੱਗੇ ਕੱਢਣ ਦਿਲਾਂ ਦੀਆਂ ਖਾਰਾਂ ਗੋਲੀ ਦਾ ਮੀਂਹ ਵਰਾਉਣ ਲੱਗੇ ਤੋਪਾਂ ਨਾਲ ਤਖਤ ਉਡਾਉਣ ਲੱਗੇ ਜਿੱਤੇ ਵੱਜਣ ਤੋਪ ਦੇ ਗੋਲੇ ਲੱਗੇ ਬੁਰਜ ਹੋਣ ਡਾਠ ਖੋਲੇ ਅੱਗਾਂ ਲੱਗੀਆਂ ਮੈਲ ਹੋਏ ਕੋਲੇ ਖੇਡੀ ਹੋਲੀ ਜੋਧਿਆਂ ਚੰਡਿਆਂ ਨੇ ਕੀਤੀ ਤੋਬਾ ਜੰਗਾਂ ਵਿੱਚ ਹੰਡਿਆਂ ਨੇ। 5 ਜੂਨ ਵਜੇ ਜਦ 12 ਚੜੇ ਫੌਜੀ ਜਵਾਨ ਹਜ਼ਾਰਾਂ ਲੱਗੇ ਕੱਢਣ ਦਿਲਾਂ ਦੀਆਂ ਖਾਰਾਂ ਗੋਲੀ ਦਾ ਮੀਂਹ ਵਰਾਉਣ ਲੱਗੇ ਤੋਪਾਂ ਨਾਲ ਤਖਤ ਉਡਾਉਣ ਲੱਗੇ ਜਿੱਤੇ ਵੱਜਣ ਤੋਪ ਦੇ ਗੋਲੇ ਲੱਗੇ ਬੁਰਜ ਹੋਣ ਡਾਠ ਖੋਲੇ ਅੱਗਾਂ ਲੱਗੀਆਂ ਮੈਲ ਹੋਏ ਕੋਲੇ ਹੋਲੀ ਖੇਡੀ ਜੋਧਿਆਂ ਚੰਡਿਆਂ ਨੇ ਕੀਤੀ ਤੋਬਾ ਜੰਗਾਂ ਵਿੱਚ ਹੰਡਿਆਂ ਨੇ। ਜੋ ਲੋਕ ਯਾਤਰੂ ਆਏ ਲੋਕ ਯਾਤਰੂ ਆਏ ਫੌਜਾਂ ਨੇ ਧਰਤ ਵਿਛਾਏ ਗੋਲੀ ਅੱਗੇ ਪੇਸ਼ ਨਾ ਜਾਏ ਦੋ ਪਾਸਿਓਂ ਗੋਲੀ ਵਰਦੀ ਸੀ ਅੱਡ ਜਾਨ ਦੇਹਾਂ ਚੋਂ ਕਰਦੀ ਸੀ। ਉਹ ਕਹਿੰਦੇ ਸੰਤ ਲੁਕਣ ਨਹੀਂ ਦੇਣਾ ਪਿੱਛੋਂ ਅਸਲਾ ਮੁੱਕਣ ਨਹੀਂ ਦੇਣਾ ਸਿਰ ਕਿਸੇ ਨੂੰ ਚੁੱਕਣ ਨਹੀਂ ਦੇਣਾ ਜਿਹੜੀ ਥਾਂ ਤੇ ਲੁਕੇਗਾ ਢਾ ਦਿਆਂਗੇ ਲੋਥਾਂ ਤੇ ਲੋਥ ਚੜ੍ਹਾ ਦਿਆਂਗੇ। ਜਿਨ ਵਕਤ ਦਿੱਲੀ ਨੂੰ ਪਾਇਆ ਵਕਤ ਦਿੱਲੀ ਨੂੰ ਪਾਇਆ ਤੇ ਬਾਗੀ ਕਦਮ ਉਠਾਇਆ ਜਾਊ ਤੋਪਾਂ ਨਾਲ ਉਡਾਇਆ ਭਾਵੇਂ ਕਿੰਨੀ ਫੌਜ ਨੂੰ ਮਰਨਾ ਪਏ ਨੁਕਸਾਨ ਕਿੰਨਾ ਵੀ ਕਰਨਾ ਪਏ। ਹੈਲੀਕਾਪਟਰ ਫਿਰੇ ਚੱਲਦਾ ਹੈਲੀਕਾਪਟਰ ਫਿਰੇ ਚੱਲਦਾ ਪਲ ਪਲ ਦੀ ਡਾਰੀ ਕੱਲ ਦਾ ਹੁੰਦੇ ਜੰਗ ਨੂੰ ਵੇਖ ਰਿਹਾ ਕੱਲ ਦਾ ਗੋਲੇ ਪੈਣ ਸਿੰਘਾਂ ਦੇ ਅੱਡਿਆਂ ਤੇ ਸੀ ਜੋ ਲੜਦੇ ਭੈਂਕਰਾਂ ਵੱਡਿਆਂ ਤੇ ਸੀ ਜੋ ਤਖਤ ਅਕਾਲ ਦਾ ਸੱਜਦਾ ਸਿੱਧਾ ਗੋਲਾ ਉਸ ਵਿੱਚ ਵੱਜਦਾ ਤੋਪਾਂ ਚੱਲਣ ਬੱਦਲ ਜਿਉਂ ਗੱਜਦਾ ਪੈ ਗਏ ਪਾੜ ਦਰਸ਼ਨੀ ਡੇੜੀ ਨੂੰ ਰਹੇ ਡੋਬ ਧਰਮ ਦੀ ਬੇੜੀ ਨੂੰ। ਢਿੱਲ ਫੌਜ ਨਾ ਮਾਸਾ ਇੱਕ ਢਾਤਾ ਲੰਗਰ ਦਾ ਪਾਸਾ ਜਿੱਥੇ ਸੀ ਸੰਤਾਂ ਦਾ ਵਾਸਾ ਉਸ ਜਗ੍ਹਾ ਤੇ ਗੋਲੇ ਪੈਂਦੇ ਰੇ ਸਿੰਘ ਵਾਰ ਫੌਜ ਦਾ ਸਹਿੰਦੇ ਰੇ। ਤਖਤ ਅਕਾਲ ਦਾ ਠਹਿ ਗਿਆ ਸਿਰ ਲੈਚੀ ਬੇਰ ਦਾ ਲੈ ਗਿਆ ਮੁਰਦੇ ਨਾਲ ਮੁਰਦਾ ਖਹਿ ਗਿਆ ਅੱਗੋਂ ਸਿੰਘ ਵੀ ਬਥੇਰਾ ਲੜਦੇ ਰੇ ਅੰਗ ਨਾਲੋਂ ਜਿਸਮ ਜਿਉਂ ਚੜਦੇ ਰੇ। ਦਿਲਾਂ ਵਿੱਚੋਂ ਪ੍ਰੇਮ ਸੀ ਮੁੱਕ ਗਿਆ ਦਿਲਾਂ ਵਿੱਚੋਂ ਪ੍ਰੇਮ ਸੀ ਮੁੱਕ ਗਿਆ ਕਿਤੇ ਧਰਮ ਰਾਜ ਵੀ ਲੁੱਕ ਗਿਆ ਆ ਮੌਕਾ ਦੁੱਖਾਂ ਦਾ ਟੁੱਕ ਗਿਆ ਲਹੂ ਮਿੱਜਦਾ ਹੋ ਗਿਆ ਗਾਰਾ ਸੀ ਹਜੇ ਕੰਮ ਨਾ ਮੁੱਕਿਆ ਸਾਰਾ ਸੀ। ਗਦਰ ਗੁਰੂ ਘਰ ਮੱਚਿਆ ਜੋ ਮਿਲ ਗਿਆ ਉਹ ਨਾ ਬਚਿਆ ਕੀਤਾ ਫੌਜ ਜੋ ਮਨ ਨੂੰ ਜਚਿਆ ਦਿਲ ਕਾਲਾ ਪੈ ਰਿਹਾ ਸਭ ਦਾ ਸੀ ਜੋਗੀ ਸਿੰਘਾ ਸੰਤ ਨਾ ਲੱਭਦਾ ਸੀ। ਕੇ ਐਸ ਬਰਾੜ ਲਿਖਦਾ ਹੈ ਕਿ 1965 ਦੀ ਜੰਗ ਵਿੱਚ 0.4% ਬੰਦੇ ਸਨ ਜਵਾਨ ਸਨ ਜਿਹੜੇ ਫੌਜ ਛੱਡਣ ਵਾਸਤੇ ਤਿਆਰ ਹੋ ਗਏ ਸਨ। 1971 ਦੀ ਜੰਗ ਵਿੱਚ 1.3% ਬੰਦੇ ਸਨ ਜੋ ਫੌਜ ਛੱਡਣ ਵਾਸਤੇ ਤਿਆਰ ਸਨ। ਪਰ ਕਹਿੰਦਾ ਮੈਂ ਹੈਰਾਨ ਹਾਂ ਇੰਨੇ ਦਿਲ ਡਹਿਲ ਚੁੱਕੇ ਸਨ 48% ਜਵਾਨ ਫੌਜ ਦੀ ਨੌਕਰੀ ਛੱਡਣ ਵਾਸਤੇ ਤਿਆਰ ਖੜ੍ਹੇ ਸਨ। ਆਖਿਰਕਾਰ ਤੋਪਾਂ ਅਤੇ ਟੈਂਕਾਂ ਦੇ ਨਾਲ ਇੰਨੇ ਮਾਰੂ ਹੱਲੇ ਹੋਏ ਗੁਰੂ ਕੇ ਲਾਲ ਉਹਨਾਂ ਦੀਆਂ ਲਾਸ਼ਾਂ ਉੱਪਰ ਅਸਮਾਨਾਂ ਵਿੱਚ ਉੱਡ ਰਹੀਆਂ ਸਨ। ਬਾਬਾ ਜਰਨੈਲ ਸਿੰਘ ਨੇ ਵੇਖਿਆ ਕਿ ਹੁਣ ਆਖਿਰਕਾਰ ਸ਼ਹੀਦ ਹੋਣ ਦਾ ਵਕਤ ਆ ਗਿਆ ਹੈ। ਅਕਾਲ ਤਖਤ 'ਤੇ ਅਰਦਾਸ ਕਰਕੇ ਆਪਣੇ ਮੁੱਠੀ ਭਰ ਜਰਨੈਲਾਂ ਨੂੰ ਸਾਥੀਆਂ ਨੂੰ ਬਾਬਾ ਠਾਰਾ ਸਿੰਘ ਜਨਰਲ ਸ਼ਵੇਕ ਸਿੰਘ ਭਾਈ ਅਮਰੀਕ ਸਿੰਘ ਉਹਨਾਂ ਨੂੰ ਨਾਲ ਲੈ ਕੇ ਸੂਰਮਾ ਚੜਿਆ ਉਹ ਸੂਰਮੇ ਦੇ ਚਿਹਰੇ ਦਾ ਜਲੋ ਨੈਣਾਂ 'ਚ ਖਮਾਰ ਸ਼ਹੀਦੀ ਪਾਉਣ ਦਾ ਚਾਅ ਜਿਵੇਂ ਉਮੜ ਰਿਹਾ ਸੀ
उस वे दे सीन नू जोगा सिंह जोगी कवीशर दा जत्था यो बयान करदा है। ओह चाड़ पिया सिंह जर नाल ज्यों गुरा मूरे अर दास गुजार, गुरा मूरे अर दास गुजार। ओ अज जूझ के शहीदियां पाउणियां केहा चुणवे सिंघां नू ललकार, केहा चुणवे सिंघां नू ललकार। ओह चाड़ पिया सिंघ जर नाल ज्यों गुरा मूरे अर दास गुजार, गुरा मूरे अर दास गुजार। ओ अज जूझ के शहीदियां पाउणियां केहा चुणवे सिंघां नू ललकार, केहा चुणवे सिंघां नू ललकार। जिवें चंद तारियां विच सोबदा यो सिंघां विच फब्बे जथेदार, यो सिंघां विच फब्बे जथेदार। ओदे अंग अंग डल के वीरता पहने फबरे ने जंगी हथियार, पहने फबरे ने जंगी हथियार। पंथ शान लई रोम रोम विच रचिया प्यार, रोम रोम विच रचिया प्यार। ओ केड़ा रोब छले अज दूले शेर दा, केड़ा रोब छले अज दूले शेर दा, चढ़िया नैणा विच वखरा खुमार, चढ़िया नैणा विच वखरा खुमार। ना कोई खौफ ना कोई इच्छा चेर जीण दी, इको रीज बने कौम दा वकार, इको रीज बने कौम दा वकार। ना कोई लालच हकूमत ते धन दा, ना कोई दूब दाते ना कोई हंकार, ना कोई दूब दाते ना कोई हंकार। हस कुर बानी गुरु पंथ लई काले दीप सिंह वांगू सरदार, काले दीप सिंह वांगू सरदार। कौमी लीडरां ने धोखे कीते कौम नाल, कौमी लीडरां ने धोखे कीते कौम नाल, चौंदे खून नाल धोना बलकार, चौंदे खून नाल धोना बलकार। नाल जनरल सुबेग सिंह सूरमा, नाल जनरल सुबेग सिंह सूरमा, अमरीक सिंह जोधा मन दा निहार, अमरीक सिंह जोधा मन दा निहार। गुरमुख सिंघा बोल तोल दा सूरमा, तुम्मा पा गया यो विच संसार, तुम्मा पा गया यो विच संसार। असी जदों भी बाबा जी दे नाल स्टेजां ते इकट्ठे होया करदे सां, बाबा जी साडे कोलों बाबा दीप सिंह दी आखरी वार बंब छंद जरूर सुनिया करदे सन। यह मेरे मन दी भावना है, इउं जापदा जिवें किते दुबारा ही संत बाबा जरनैल सिंह खालसा भिंडरां वालियां विच बाबा दीप सिंह दी रूह आ गई होवे। उसे ही हरिमंदर दी आजादी वास्ते उस कलगीधर दे लाल ने
मरन मुनसा सूरिया हक है जे होए मरन परवाणु सूरा सो पहचानी है जो लरे दीन के हेत पुरजा पुरजा कट मरे कबू न छाडे खेत मोए मरने का चाओ है मरो त हर के द्वार मत हर पूछे कौन है पर हमारे बार दे मावा का अनुसार गुरु का लाल अपने साथी सिंघा दे नाल शहादत दा जाम 6 जून वाले दिन हे इस तरह पी गया उची छड के जकारे सिंह सूरमा ओ टैंका मूरे डट आया उची छड के जकारे सिंह सूरमा ओ टैंका मूरे डट आया ओदे मत्थे चढ़िया लालियां मर्द लीडर आगू कौम नू कदे कदे मिलिया करदे है हजारों साल नरगस अपनी बेनूरी पे रोती है बड़ी मुश्किल से होता है चमन में दीदावर पैदा वो सूरमा बोल तो नभा गया पर भारती हौज ने इन्ना वड्डा कहर किया वो श्री गुरु अर्जन देव महाराज के शहीदी दहाड़े की चोण की गई वह छोटे छोटे बच्चे दुध चुंगदे वह तीवियां उन्हां दा की कसूर सी उन्होंने प्यासे मारिया गया गोलियां दे निशाने बनाया गया मावां दे सामने छोटे छोटे बच्चों गोलियां मारिया गई पिछे बाहां बन के गोलियां दे निशाने बनाया गया उत्थे शराब उड्डी बहुत कुछ होया धियां भैणां दी इज्जत लुट्टी गई जो कुछ कहर होया वह दिल्ली सरकार दे मत्थे ते कलंक दा टिक्का है जिहड़ा कदे धोता नहीं जा सकता जिवें धरती असमान कंब गए जिवें सारा वातावरण सोगमई लहर डुब गया उस वे की कहानी नू कली दियां चंद सतरां दे राही गुरमुख सिंह दी लिखत राही यों बयान कीता जांदा है इन्ना कहर वरतिया अमृत सर दी धरती ते रोई आखी अदल दी अंबर ताहां मारे इन्ना कहर वरतिया अमृत सर दी धरती ते अंबर ताहां मारे पंचम पातशाह दा शहीदी देण
ਬਚਣ ਲਈ। ਸਾਡੀ ਆਪਣੀ ਫੌਜ ਨੇ ਬਿਨਾਂ ਗੁਨਾਹ ਮਾਰੇ ਸੱਚ ਆਖਾਂ, ਸਾਡੀ ਆਪਣੀ ਫੌਜ ਨੇ ਬਿਨਾਂ ਗੁਨਾਹ ਮਾਰੇ। ਅੱਤ ਦੀ ਗਰਮੀ ਬੱਚੇ ਪਾਣੀ ਦੇ ਲਈ ਵਿਲਕ ਰਹੇ ਸੱਚ ਆਖਾਂ, ਅੱਤ ਦੀ ਗਰਮੀ ਬੱਚੇ ਪਾਣੀ ਦੇ ਲਈ ਵਿਲਕ ਰਹੇ। ਤਰਸ ਰਤਾਰਾ ਖਾਂਦੇ ਨੇ ਹਥਿਆਰੇ ਸਾਰੇ ਵਿੱਚ, ਸ਼ਹਿਰ ਦੇ ਕਰਫਿਊ ਲਾ ਕੇ ਫੌਜਾਂ ਨੇ ਸੱਚ ਨੂੰ ਛਿੱਕੇ ਟੰਗਿਆ ਕੁੱਲ ਕਾਨੂੰਨ ਵਸਾਰੇ। ਕੀਤਾ ਰਾਮ ਜਰਾਨਾ ਦੁੱਧ ਚੁੰਘਦੇ ਬਾਲਾਂ ਤੇ ਬੱਚਿਆਂ ਤੇ, ਕੀਤਾ ਰਾਮ ਜਰਾਨਾ ਦੁੱਧ ਚੁੰਘਦੇ ਬਾਲਾਂ ਤੇ। ਮਾਵਾਂ ਤੱਕਣ ਟੋਟੇ ਹੋਣ ਨੈਣਾਂ ਦੇ ਤਾਰੇ। ਧਰਤੀ ਡੋਲੀ ਨਾਲੇ ਅੰਮ੍ਰਿਤਾ ਮਾਰਦਾ, ਤੱਕ ਕੇ ਲਹੂ ਮੇਜ ਦੇ ਚੱਲੇ ਖੂਨ ਬੁਹਾਰੇ। ਰੰਗੀ ਗਈ ਪਰਕਰਮਾ ਅੰਮ੍ਰਿਤਸਰ ਹਰ ਮੰਦਰ ਦੀ, ਲਹੂ ਦੀਆਂ ਨਦੀਆਂ ਵਗੀਆਂ ਦੇ ਸੱਚ ਆਖਾਂ, ਜੁੱਗਾਂ ਤੱਕ ਨਹੀਂ ਲੈਣਾ ਗੁਰਮੁਖ ਸੱਚ ਉਚਾਰੇ ਬਈ, ਗੁਰਮੁਖ ਸੱਚ ਉਚਾਰੇ। ਇਹ ਹੈ ਉਹ ਖੂਨੀ ਦਾਸਤਾਨ ਜਿਹੜੀ ਇਕੱਲੀ ਸਿੱਖ ਕੌਮ ਨੂੰ ਨਹੀਂ, ਕਿਸੇ ਵੀ ਇਨਸਾਫ ਪਸੰਦ ਬੰਦੇ ਨੂੰ ਸਦਾ ਵਾਸਤੇ ਟੁੰਬਦੀ ਰਹੇਗੀ। ਇਹਨਾਂ ਕੁਝ ਕਹਿੰਦੇ ਅਸੀਂ ਖਿਮਾ ਦੇ ਜਾਚਕਾਂ, ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।